दुनिया च तैनू जे चैन नहीं लगदा, दुनिया च तैनू जे चैन नहीं लगदा, यीशु कोल आवी ते चंगा है। दुनिया च तैनू जे चैन नहीं लगदा, पापां दे हनेरियां च किथे लंगा जाना है, उच्चे नीवे थावां विच खेडे पिया खाना है। पापां दे हनेरियां च किथे लंगा जाना है, उच्चे नीवे थावां विच खेडे पिया खाना है। तेरा जेड़ा पार चुके तैनू नहीं लगदा, तेरा जेड़ा पार चुके तैनू नहीं लगदा, यीशु कोल आवे ते चंगा है। दुनिया च तैनू दे चैन नहीं लगदा, प्रेज़ द लॉर्ड एवरीवन। मैं पास्टर कुलभूषण जौहर एशियन चर्च ऑफ क्राइस्ट वैंकूवर बीसी तो प्रोग्राम नवी जिंदगी दे वल विच तुहाडा सारयां दा बहुत बहुत स्वागत करदा। मैं उम्मीद करदा तुसीं सब चंगे होवोगे, तंदुरुस्त होवोगे, परमेश्वर दे कलाम विच वध रहे होवोगे। आओ हर बार दी तरह परमेश्वर दे वचन विचों सीखण तो पहला, कलाम नूं पढ़न तो पहला, असीं अपने सिरां नूं सर्वशक्तिमान दे अगे झुकाईए, अखां नूं बंद करिए, असीं प्रार्थना करिए। सर्वशक्तिमान परमेश्वर यीशु मसीह नासरी, तुहाडा धन्नवाद करदे हां। तुसीं दया करन वाले परमेश्वर हो, अच्छे सच्चे जीवित हो, महान परमेश्वर होण दिओगे। अज जदों तुहाडे वचन असीं पढ़ीए, तुहाडे कलाम नूं सुणीए, इह साडी जिंदगी च 100 दे 100 गुणा फलां नूं लै के आवे। महान परमेश्वर, कोई अंधकार दी शक्ति, कोई शैतानी युक्ति सानूं खुदावन तेरे वचनां तों पिछे ना कर सके। पिता परमेश्वर, अपने आप नूं सुणन देखण वाले हर एक जन नूं तुहाडे मैं लहू च छिपाना। खुदावंद, तुसीं साडी मदद करो, साडी सहायता करो। यीशु मसीह दे समर्थी नाम च असीं मंगदे हाँ, आमीन आमीन। तुसीं वी बोल सकदे हो आमीन। आमीन दा मतलब जो कुछ असीं मंगिया प्रभु यीशु मसीह उहनूं एज़ इट इज़ रिलीज़ करे। विच्चों जदों मैं हालेलुया वर्ड दा इस्तेमाल करदा तां शायद कोई मेरा भैण भरा इहदा मतलब ना जाणदा होवे। हालेलुया दा मतलब है आसमान दे विच प्रभु यीशु मसीह दे नाम दी स्तुति होवे, महिमा होवे। प्रेज़ गॉड। तां अज जिस विषय ते मैं तुहाडे नाल गल करना चाहना, बहुत ही वह कॉमन विषय साडी लाइफ दे नाल जुड़िया होया। बहुत सारे लोग उस विषय नूं अपनी लाइफ दे विच स्ट्रगल दे रूप च देखते हैं। मैं थोड़े नाल गल करना चाहना कि साडी लाइफ दे विच साडी प्रॉब्लम अज उन्नी इफेक्ट नहीं लैके आती जिन्ना असी दूसरियां दे माहौल तो, दूसरियां दे रिएक्ट तो अपनी लाइफ दे विच डिस्टर्ब हो जाने। अज परमेश्वर दे कलाम चों असी देखांगे कि किस तरह यीशु मसीह अपने आप नूं डिस्टर्बेंस तो दूर रखदा सी, किस तरह उहदा फोकस सिर्फ ते सिर्फ परमेश्वर दे कम्मां उत्ते रहिंदा सी। वो ये नहीं देखता सी कि लोग मेरे बारे की कह रहे हैं, लोग सिचुएशन दे बारे की कह रहे हैं, पर वो जानता सी कि मेरे पिता का प्रोमिस की है, मेरा काम की है, मैं इत्थे क्यों हाँ ते मैं इत्थे की करन लई आया। क्योंकि जदों भी असी कोई भी काम अपनी लाइफ च वड्डे लैवल ते करना हुंदा, या जदों भी असी अपनी लाइफ नूं एक नवी जिंदगी दे वल असी लैके जाने हां, एक नवे तरीके नाल असी अपने आप नूं जीना चाहते हैं, असी टेंशन फ्री होना चाहते हैं, तो असी भावें उहदे विच किसी भी तरह नाल असी उहनूं मैनेज करिए, पर लोकां दीआं गल्लां, लोकां दे उस डिस्टर्बेंस नूं देख के असी डिस्टर्ब हो जाने हां। सो अज असी परमेश्वर दे कलाम दे विचों पढ़ांगे एक हिस्से नूं जो सानूं मिलदा मरकस दी किताब दे विच, उहदा 5 अध्याय तो उहदी 21 आयत तो मैं तुहाडे लई पढ़ांगा। इत्थे लिखिआ, जद यीशु बेड़ी उत्ते फेर पार लंघिआ तां एक वड्डी भीड़ उस कोल इकट्ठी होई अते उह झील दे कंढे उत्ते सी, अते समाज दे सरदारां विचों जैरस नाम एक मनुख आया ते उहनूं वेख के
ਉਹਦੇ ਪੈਰੀ ਗਿਰ ਪਿਆ ਅਤੇ ਉਹਦੀ ਬਹੁਤ ਮਿੰਨਤ ਕੀਤੀ। ਜੋ ਮੇਰੀ ਛੋਟੀ ਬੱਚੀ ਮਰਨ ਨੂੰ ਹੈ, ਚੱਲ ਕੇ ਉਹਦੇ ਉੱਤੇ ਆਪਣੇ ਹੱਥ ਰੱਖ ਤਾਂ ਕਿ ਉਹ ਚੰਗੀ ਹੋ ਜਾਵੇ ਅਤੇ ਜਿਉਂਦੀ ਰਹੇ। ਤਦ ਉਹ ਉਸਦੇ ਨਾਲ ਗਿਆ ਅਤੇ ਵੱਡੀ ਭੀੜ ਉਹਦੇ ਮਗਰ ਤੁਰ ਪਈ ਅਤੇ ਉਹਨੂੰ ਉਹ ਦਵਾਈ ਜਾਂਦੀ ਸੀ। ਇਸ ਤੋਂ ਬਾਅਦ ਅਸੀਂ ਇੱਕ ਹਿੱਸੇ ਨੂੰ ਅਸੀਂ ਸਕਿੱਪ ਕਰਾਂਗੇ, 35 ਆਇਤ ਤੋਂ ਤੁਹਾਡੇ ਲਈ ਪੜ੍ਹਾਂਗਾ। ਇੱਥੇ ਲਿਖਿਆ, ਉਹ ਅਜੇ ਬੋਲਦਾ ਹੀ ਸੀ ਕਿ ਸਮਾਜ ਦੇ ਸਰਦਾਰਾਂ ਦੇ ਘਰੋਂ ਲੋਕਾਂ ਨੇ ਆਣ ਕੇ ਆਖਿਆ, ਤੇਰੀ ਧੀ ਮਰ ਗਈ, ਗੁਰੂ ਨੂੰ ਕਿਉਂ ਹੋਰ ਖੇਚਲ ਪਾਉਂਦਾ ਹੈ। ਪਰ ਯੇਸ਼ੂ ਨੇ ਉਹਦੀ ਗੱਲ ਦੀ ਜੋ ਉਹ ਆਖਦੇ ਸਨ ਪ੍ਰਵਾਹ ਨਾ ਕਰਕੇ ਸਮਾਜ ਦੇ ਸਰਦਾਰਾਂ ਨੂੰ ਆਖਿਆ, ਨਾ ਡਰ, ਕੇਵਲ ਨਿਚਾ ਕਰ। ਤਾਂ ਉਹਨੇ ਪਤਰਸ ਅਤੇ ਯਕੂਬ ਅਤੇ ਯਕੂਬ ਦੇ ਭਰਾ ਯੋਹੰਨਾ ਦੇ ਬਿਨਾਂ ਕਿਸੇ ਹੋਰ ਨੂੰ ਆਪਣੇ ਨਾਲ ਆਉਣ ਨਾ ਦਿੱਤਾ। ਅਤੇ ਜਦੋਂ ਉਹ ਸਮਾਜ ਦੇ ਸਰਦਾਰ ਦੇ ਘਰ ਪਹੁੰਚੇ ਤਾਂ ਉਸ ਨੇ ਰੌਲਾ ਪਾਉਂਦੇ ਹੋਏ ਅਤੇ ਲੋਕਾਂ ਨੂੰ ਬਹੁਤ ਰੋਂਦੇ ਕੁਰਲਾਉਂਦੇ ਵੇਖਿਆ ਅਤੇ ਅੰਦਰ ਜਾ ਕੇ ਉਹਨਾਂ ਨੂੰ ਆਖਿਆ, ਤੁਸੀਂ ਕਾਹਨੂੰ ਰੌਲਾ ਪਾਉਂਦੇ ਹੋ ਅਤੇ ਰੋਂਦੇ ਹੋ? ਕੁੜੀ ਮਰੀ ਨਹੀਂ ਪਰ ਸੁੱਤੀ ਹੋਈ ਸੀ। ਤਾਂ ਉਹ ਉਸ ਉੱਤੇ ਹੱਸੇ, ਪਰ ਉਹ ਸਭਨਾਂ ਨੂੰ ਬਾਹਰ ਕੱਢ ਕੇ ਕੁੜੀ ਦੇ ਪਿਓ ਅਤੇ ਆਪਣੇ ਸਾਥੀਆਂ ਨੂੰ ਅਤੇ ਉਹਦੀ ਮਾਂ ਨੂੰ ਨਾਲ ਲੈ ਗਿਆ ਜਿੱਥੇ ਕੁੜੀ ਸੀ। ਉੱਥੇ ਉਹ ਅੰਦਰ ਗਿਆ ਅਤੇ ਉਸਨੇ ਕੁੜੀ ਦਾ ਹੱਥ ਫੜ ਕੇ ਉਹਨੂੰ ਕਿਹਾ, ਤਲੀਤਾ ਕੂਮੀ, ਜਿਹਦਾ ਅਰਥ ਹੈ ਕਿ ਹੇ ਕੰਨਿਆ, ਮੈਂ ਤੈਨੂੰ ਆਖਦਾ ਹਾਂ, ਉੱਠ। ਉਹ ਕੁੜੀ ਝੱਟ ਉੱਠ ਕੇ ਖੜ੍ਹੀ ਹੋਈ ਅਤੇ ਤੁਰਨ ਫਿਰਨ ਲੱਗੀ, ਕਿਉਂ ਜੋ ਉਹ 12 ਵਰ੍ਹਿਆਂ ਦੀ ਸੀ। ਅਤੇ ਉਵੇਂ ਲੋਕ ਵੱਡੇ ਅਚੰਬੇ ਵਿੱਚ ਆਣ ਕੇ ਹੈਰਾਨ ਹੋ ਗਏ ਅਤੇ ਉਸਨੇ ਉਹਨਾਂ ਨੂੰ ਤਗੀਦ ਕੀਤੀ, ਹੁਕਮ ਕੀਤਾ ਕਿ ਕੋਈ ਇਹ ਗੱਲ ਨਾ ਜਾਣੇ ਅਤੇ ਆਖਿਆ ਕਿ ਉਸਨੂੰ ਕੁਛ ਖਾਣ ਲਈ ਦਿੱਤਾ ਜਾਵੇ। ਹਾਲੇਲੂਇਆ। ਇਹ ਹਿੱਸਾ ਸਾਨੂੰ ਦੱਸਦਾ ਕਿ ਜੈਰਿਸ ਨਾਮ ਦਾ ਇੱਕ ਸਰਦਾਰ ਸੀ ਜਿਹਦੀ ਜਿਹੜੀ ਬੇਟੀ ਸੀ ਉਹ ਬਿਮਾਰ ਸੀ। ਕੁਛ ਹਿੱਸਿਆਂ ਵਿੱਚ ਇਹਨੂੰ ਬਿਮਾਰ ਦੱਸਿਆ ਗਿਆ, ਪਰ ਜੇ ਤੁਸੀਂ ਮਰਕਸ ਤੋਂ ਇਲਾਵਾ ਜੇ ਮੱਤੀ 'ਚ ਪੜ੍ਹਦੇ ਹੋ ਤਾਂ ਉੱਥੇ ਲਿਖਿਆ ਕਿ ਉਹ ਮਰ ਚੁੱਕੀ ਸੀ ਆਲਰੇਡੀ। ਜਦੋਂ ਇਹ ਗੱਲ ਉਸ ਸਰਦਾਰ ਨੇ ਆ ਕੇ ਯੇਸ਼ੂ ਮਸੀਹ ਨੂੰ ਦੱਸੀ ਕਿ ਮੇਰੇ ਘਰ ਚੱਲ, ਮੇਰੀ ਕੁੜੀ 'ਤੇ ਆਪਣੇ ਹੱਥ ਰੱਖ, ਤੂੰ ਉਹਨੂੰ ਚੰਗਾ ਕਰ, ਉਹਨੂੰ ਤੂੰ ਜੀਵਨ ਦੇ, ਤਾਂ ਲਿਖਿਆ ਕਿ ਉਹ ਉੱਥੋਂ ਚੱਲਿਆ। ਜਿਵੇਂ ਉਹ ਜਾ ਹੀ ਰਿਹਾ ਸੀ ਕਿ ਰਾਹ ਦੇ ਵਿੱਚ ਉਸ ਸਰਦਾਰ ਦੇ ਜੋ ਨੌਕਰ ਸੀ ਉਹਨਾਂ ਨੇ ਆ ਕੇ ਕਿਹਾ ਕਿ ਗੁਰੂ ਨੂੰ ਤੂੰ ਕਸ਼ਟ ਨਾ ਦੇ, ਕਿਉਂਕਿ ਆਲਰੇਡੀ ਉਹ ਮਰ ਚੁੱਕੀ ਹੈ। ਪਰ ਯੇਸ਼ੂ ਮਸੀਹ ਨੇ ਉੱਥੇ ਕੀ ਕਿਹਾ? ਯੇਸ਼ੂ ਮਸੀਹ ਨੇ ਉਹਨੂੰ ਕਿਹਾ ਕਿ ਉਹ ਮਰੀ ਨਹੀਂ, ਉਹ ਹਜੇ ਸੌ ਰਹੀ ਹੈ। ਯੇਸ਼ੂ ਮਸੀਹ ਉੱਥੇ ਉਹਨਾਂ ਗੱਲਾਂ ਨੂੰ ਅਵੋਇਡ ਕਰ ਰਿਹਾ ਸੀ। ਯੇਸ਼ੂ ਮਸੀਹ ਉਹਨਾਂ ਗੱਲਾਂ ਦੇ ਉੱਤੇ ਡਿਸਟਰੈਕਟ ਨਹੀਂ ਹੋ ਗਿਆ। ਯੇਸ਼ੂ ਮਸੀਹ ਨੇ ਉਹਨਾਂ ਗੱਲਾਂ ਨੂੰ ਸੁਣ ਕੇ ਉਹਨਾਂ ਵੱਲ ਉਹ ਨੈਗੇਟਿਵ ਨਹੀਂ ਹੋ ਗਿਆ। ਯੇਸ਼ੂ ਮਸੀਹ ਨੇ ਅਵੋਇਡ ਕੀਤਾ ਉਹਨਾਂ ਨੂੰ। ਅਤੇ ਬਾਈਬਲ ਕਹਿੰਦੀ ਜਦੋਂ ਉਹ ਉਸ ਜਗ੍ਹਾ 'ਤੇ ਪਹੁੰਚਿਆ ਜਿੱਥੇ ਉਹ ਕੁੜੀ ਸੀ, ਯੇਸ਼ੂ ਮਸੀਹ ਨੇ ਜਦੋਂ ਦੇਖਿਆ ਕਿ ਉੱਥੇ ਬਹੁਤ ਸਾਰੇ ਉਹਦੇ ਰਿਸ਼ਤੇਦਾਰ, ਬਹੁਤ ਸਾਰੇ ਉਹਦੇ ਭੈਣ ਭਰਾ ਉਸ ਜਗ੍ਹਾ 'ਤੇ ਸੀ, ਅਤੇ ਜਿਵੇਂ ਯੇਸ਼ੂ ਮਸੀਹ ਉੱਥੇ ਗਿਆ ਅਤੇ ਉਹਨੇ ਦੇਖਿਆ ਕਿ ਬਹੁਤ ਸਾਰੇ ਲੋਕ ਰੋ ਰਹੇ ਨੇ। ਕਿਉਂ? ਕਿਉਂਕਿ ਇਹ ਸੁਭਾਵਿਕ ਗੱਲ ਹੈ, ਜਿਹਦੇ ਘਰ ਦੇ ਵਿੱਚ ਸੋਗ ਹੋਵੇ ਉਹ ਰੋਏਗਾ। ਯੇਸ਼ੂ ਮਸੀਹ ਜਦੋਂ ਉਹਨਾਂ ਦੇ ਘਰ ਦੇ ਵਿੱਚ ਗਿਆ, ਯੇਸ਼ੂ ਮਸੀਹ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਨਾ ਰੋਵੋ, ਕਿਉਂਕਿ ਕੁੜੀ ਮਰੀ ਨਹੀਂ ਪਰ ਉਹ ਸੋ ਰਹੀ ਹੈ। ਇਹ ਦੇਖ ਕੇ ਉਹ ਲੋਕ ਹੱਸਣ ਲੱਗੇ, ਉਹਦਾ ਮਜ਼ਾਕ ਉਡਾਉਣ ਲੱਗੇ ਕਿ ਇਹਨੂੰ ਇਹ ਵੀ ਨਹੀਂ ਪਤਾ ਕਿ ਉਹ ਸੁੱਤੀ ਨਹੀਂ ਪਰ ਉਹ ਮਰ ਚੁੱਕੀ ਹੈ। ਪਰ ਅਗੇਨ ਯੇਸ਼ੂ ਮਸੀਹ ਨੇ ਉਹਨਾਂ ਦੀਆਂ ਉਹਨਾਂ ਨੈਗੇਟਿਵ ਗੱਲਾਂ ਨੂੰ ਸੁਣ ਕੇ ਆਪਣੇ ਆਪ ਨੂੰ ਡਿਸਟਰਬ ਨਹੀਂ ਕੀਤਾ। ਬਾਈਬਲ ਕਹਿੰਦੀ ਉਹਨੇ ਯਾਕੂਬ, ਯੋਹੰਨਾ, ਉਹਨੇ ਪਤਰਸ ਅਤੇ ਉਹ ਕੁੜੀ ਦੇ ਪਿਓ ਅਤੇ ਮਾਂ ਨੂੰ ਆਪਣੇ ਨਾਲ ਲਿਆ। ਛੇਵਾਂ ਯੇਸ਼ੂ ਮਸੀਹ, ਉਹ ਅੰਦਰ ਗਿਆ, ਉਹਨੇ ਦਰਵਾਜ਼ਾ ਬੰਦ ਕੀਤਾ, ਉਹਨਾਂ ਲੋਕਾਂ ਨੂੰ ਬਾਹਰ ਕੱਢਿਆ ਅਤੇ ਉਸ ਕੁੜੀ ਨੂੰ ਕਿਹਾ, ਤਲੀਤਾ ਕੂਮੀ, ਜਿਹਦਾ ਅਰਥ ਹੈ ਕਿ ਮੈਂ ਤੈਨੂੰ ਕਹਿੰਦਾ ਕਿ ਉੱਠ, ਅਤੇ ਉਹ ਕੁੜੀ ਉੱਠ ਖੜੀ, ਉਹ ਜਿਉਂਦੀ ਹੋ ਗਈ। ਤੁਸੀਂ ਜਾਣਦੇ ਹੋ ਕਿ ਯੇਸ਼ੂ ਮਸੀਹ ਜੋ ਕਿ ਪਰਮੇਸ਼ਵਰ ਸੀ, ਉਹ ਉਹਨੂੰ ਜੀਵਨ ਦੇ ਸਕਦਾ ਸੀ, ਚਾਹੇ ਨੋ ਮੈਟਰ ਵੱਟ ਉਹਨੂੰ ਜੀਵਨ ਦੇ ਸਕਦਾ ਸੀ, ਪਰ ਉਹਦੇ ਬਾਵਜੂਦ ਕਿਉਂ ਉਹਨੇ ਉੱਥੇ ਇਸ ਗੱਲ ਨੂੰ ਕਿਹਾ ਕਿ ਜਿੰਨੇ ਲੋਕ ਉੱਥੇ ਖੜ੍ਹੇ ਸੀ ਉਹਨਾਂ ਨੂੰ ਉਹਨੇ ਅਵੋਇਡ ਕੀਤਾ, ਉਹਨਾਂ ਨਾਲ ਉਹਨੇ ਕੁਐਸਚਨ ਆਂਸਰ ਨਹੀਂ ਕੀਤੇ, ਡਿਸਕਸ਼ਨ 'ਚ ਨਹੀਂ ਗਿਆ ਕਿ ਤੁਸੀਂ ਇੱਥੇ ਨੈਗੇਟਿਵਿਟੀ ਕਿਉਂ ਫੈਲਾ ਰਹੇ ਹੋ? ਜੇ ਯੇਸ਼ੂ ਮਸੀਹ ਉੱਥੇ ਇੱਦਾਂ ਉਹਨਾਂ ਨਾਲ ਬਹਿਸ ਕਰਦਾ, ਉਹ ਯੇਸ਼ੂ ਮਸੀਹ ਨਾਲ ਬਹਿਸ ਕਰਦੇ, ਤਾਂ ਯੇਸ਼ੂ ਮਸੀਹ ਦਾ ਮਾਇੰਡ ਡਾਈਵਰਟ ਹੁੰਦਾ। ਜਦੋਂ ਮਾਇੰਡ ਡਾਈਵਰਟ ਹੁੰਦਾ ਤਾਂ ਉਹ ਆਪਣੇ ਉਸ ਵੱਡੇ ਕੰਮ ਨੂੰ ਕਰਨ ਵਿੱਚ ਡਿਸਟਰਬ ਹੁੰਦਾ। ਜਦੋਂ ਵੀ ਅਸੀਂ ਕੁਛ ਵੱਡਾ ਕੰਮ ਆਪਣੀ ਲਾਈਫ 'ਚ ਕਰਨਾ ਹੁੰਦਾ ਤਾਂ ਅਸੀਂ ਜਿੰਨਾ ਮਰਜ਼ੀ ਅਸੀਂ ਜੋਸ਼ ਨਾਲ ਭਰੇ ਹੋਈਏ, ਪਰ ਕਈ ਵਾਰ ਸਾਡੇ ਆਸ ਪਾਸ ਦੇ ਵਿੱਚ ਇੱਦਾਂ ਦੇ ਲੋਕ ਆਉਂਦੇ ਨੇ ਜੋ ਸਾਨੂੰ ਡਿਸਟਰੈਕਟ ਕਰਦੇ ਨੇ, ਡਿਸਟਰਬ ਕਰਦੇ ਨੇ, ਜੋ ਸਾਨੂੰ ਇਹ ਦਿਖਾਉਂਦੇ ਨੇ ਕਿ ਜੋ ਤੂੰ ਕਰ ਰਿਹਾ ਉਹਦਾ ਰਿਜ਼ਲਟ ਆਲਰੇਡੀ ਨੈਗੇਟਿਵ ਹੈ।
तू एग्जाम की तैयारी कर रही है तू फेल हो जाना, तू पास नहीं होना, तेरी PR कदे नहीं हो सकती, तेरा फाइनेंस कदे नहीं सुधर सकता, तेनू जॉब कदे नहीं मिल सकती। ये वो चीज़ा ने जो नॉर्मली असी अपनी लाइफ च देखते हैं, पर बाइबल कहती यीशु मसीह परमेश्वर का पुत्र होने के बावजूद भी उन्हें उन्होंने बहस नहीं की। असी लोगों बहस करनी शुरू कर दें, असी कहने इदा नहीं है, मैं तेनू साबित करके दिखा दूँ, मैं प्रूफ कर सकता, पर जो असी डिस्कशन जाने साडा माइंड कितने कितने उन्हें चीज़ों ग्रैब कर लेंदा, जदों सानू वो चीज़ा फिर टफ लगदियाँ, चाहे वह स्टडी है, चाहे वह PR है, चाहे फाइनैंस है, चाहे साड़ी लाइफ का कोई भी कॉर्नर है, जदों सानू सामना हुंदा इन्हां चीज़ां नाल, सानू वो गल्लां याद आंदियां ने, वो शब्द याद आंदे उन्हां दे बोले हुए, तो असी ऑटोमैटिकली नैगेटिव डाउन हो जाने। यीशु मसीह ने की किया, उन्हां नू अवॉइड करके उन्हें दरवाज़ा बंद किया, अपने 3 चेलियां नू उदे कुड़ी दे माँ ते बाप नू अंदर ले जाके उन्हें कहा तलीता कूमी, जिदा मतलब है मैं तेनू कहना उठ। उन्हें कहा वो उठ गई, जदों वो उठ गई ता उठ के सारे ने देखिया, सब अचंबा करन लगे, सब हैरान हो गए कि किदा पॉसीबल है। तुसी सोचो जायरस जिहड़ा कि जदों उत्थों गया होएगा उदों भी उहदी कुड़ी मरन दे कंडे होएगी या मर चुकी होएगी, कि उदों उन्हां नू नहीं पता सी कि जायरस की करन जा रहा, वो गुरु नू, वो यीशु मसीह नू, वो परमेश्वर दे पुत्र नू उत्थे जाके मैसेज देन जा रहा कि मेरे घरे आ ते मेरी कुड़ी नू चंगा कर। उदों भी वो ये गल्लां करदे होणगे कि ये तो ऑलरेडी मर चुकी है, या ये तो इन्नी बीमार है, ये तो मरन वाली है, इहदा कुछ नहीं हो सकता। जायरस उन्हां गल्लां नू सुन के अवॉइड करके गया यीशु मसीह कोले। यीशु मसीह उत्थों आया, आण तो बाद भी उन्हां नैगेटिव गल्लां वल उन्हें ध्यान नहीं दिता, वो अंदर गया, उन्हें उन्होंने कमांड किया तो वह उठ के खड़ी हो गई। याद रखो यीशु मसीह थोड़ी लाइफ के किसी भी कॉर्नर नू जो मरिया होया उन्हें जिंदा करने की ताकत रखता। जे तुसी शक नहीं करते, जे तुसी नैगेटिविटी नहीं देखते, जे तुसी उन्हां लोगों अपनी लाइफ के इंपोर्टेंस नहीं देंगे जो थोड़ू नैगेटिव गल्लां वल लैके जाते हैं, कोई कुछ भी कहता रहे, किसी नाल बहस करन की जरूरत नहीं, किसी नूं एक्सप्लेन करन की जरूरत नहीं। बाइबल कहती कि जे तेरा रिश्ता परमेश्वर दे नाल यीशु मसीह नाल सीधा है तो कोई कुछ भी कहता रहे। जबूर 34 लिखा कि जिन्हां ने उहदे वल अक्खां कीतियां उन्हें किसी नूं भी शर्मिंदा नहीं होण दिता। हालेलुया। बाइबल कहती है तू मूँह खोल मैं उन्हें भर देंगा। बाइबल कहती चख के देख यहोवा किन्ना भला। जे तुसी यहोवा नू यीशु मसीह नू चख लिया, जे तुसी उहदे ते फेथ कीता, तुसी उहदे कम्मां नू देखण वाले, क्योंकि बाइबल कहती है कि उहदा कम उहदी सामर्थ गल्लां च नहीं है। बाइबल कहती यीशु मसीह दा कम ते उहदी सामर्थ गल्लां च नहीं है। गल्लां बहुत लोग करदे ने, असी बहुत गल्लां सुनदे हां, कुछ नैगेटिव कुछ पॉजिटिव, पर रिजल्ट इस चीज़ नूं दस दिंदा कि वाकई ही वह परमेश्वर वल्लों है या सिर्फ एक काउंसलिंग है। हालेलुया। चर्च में असी कितनियां गवाहियां सुनते हैं, कोई बीमारी तो चंगा हो रहा, किसी के फाइनैंस नूं परमेश्वर छू रहा, किसी नूं परमानेंट कर रहा, किसी नूं किसी तरह। जे ये सिर्फ गल्लां होण ते रिजल्ट कदे नहीं मिलेगा, पर जे इन्हां गल्लां दे नाल परमेश्वर की अगवाई इनवॉल्व हुंदी है, नैगेटिविटी तो अलग हाँ, तो तुसीं सोच नहीं सकते परमेश्वर साड़ी सोच तो वध के करन दे विच सामर्थी है। हालेलुया। बाइबल दसदी है कि उहदे जदों घरे गया तो उन्हूं ऑलरेडी मैसेज मिल चुका सी कि वह मर चुकी है, तू गुरु नूं खेचल ना दे, तू उन्हूं ना लैके आ। जदों वह उत्थे जाण लई निकले, सारे रस्ते की कुछ उहदे माइंड नूं डाइवर्ट करदा होएगा, लोग आपस च गल्लां करदे होणगे कि जा रहा है, इदा कोई फायदा नहीं होएगा, इदा टाइम खराब है, यार इसको पता नहीं चलता। यीशु मसीह उन्हें चीज़ों को अवॉइड कर रहा है, उन्होंने वह पिछे सिट रहा है, उन्हें वल ध्यान नहीं कर रहा, तो उसके जगह के उत्ते जाके भी उन्हें लोगों के रोण नू, हसण नू, मजाक नू, गल्लां नू बिल्कुल तवज्जो नहीं दिती। वो गया, कमरा बंद किया, अपने 3 चेलियां नू, उहदे माँ बाप नू अंदर लिया, तो जाके कहा तलीता कूमी, मैं तेनू कहना उठ के खड़ी हो जा। हालेलुया। तो उठ के खड़ी हो गई। असी रुकांगे एक छोटे जे ब्रेक दे लई, ब्रेक तो बाद मैं तुहानू दसांगा कि जदों वो कुड़ी जिउंदी हो गई तां प्रभु यीशु मसीह ने उत्थे एक वड्डे भेत की गल कही, बहुत वड्डे भेत की, जिहनूं असी पढ़ के ही इदां निकल जांदे आ, असी उहदे ते बिल्कुल तवज्जो नहीं दिंदे, पर उह भेत नूं मैं थोड़े अगे खोलांगा, थोड़ू दसांगा ब्रेक तो बाद, तो थोड़ी लाइफ सेम नहीं रहेगी। तुसी देखोगे यीशु मसीह की प्रेजेंस नूं अपनी लाइफ दे विच, अपनी हर उस मरी हुई चीज़ नूं जिउंदे हुंदे हुए। असी वापस आने ब्रेक तो बाद।
स्वागत है तुहाडे सारयां दा एक बार फिर तो प्रभु यीशु मसीह की हजूरी दे विच। असी देख रहे सी कि किस तरह साडी लाइफ दे विच जदों असी इधर उधर दीआं गल्लां नूं सुणदे आं, नैगेटिव चीज़ां वल जांदे आं तां साडी लाइफ डिस्टर्ब हो जांदी आ। उह चीज़ां जो हो सकदियां ने, हो रहियां ने, पर उह सानूं दिखणियां बंद हो जांदियां ने, ते उह चीज़ां जो ना है ना होणगियां सिर्फ नैगेटिव वर्ड्स नूं सुणन करके असीं उहनां 'च फस जांदे आं, ते उही चीज़ां साडी लाइफ दे विच हुंदियां। हालेलुया। बाइबल दसदी है अयूब की किताब दे विच, अयूब अपने बच्चों के लिए बलिदान दिंदा सी, अपने बच्चों के लिए ऑफरिंग दिंदा सी, अपने बच्चों के बारे वो सोचता सी कि किते ए ना होवे इन्हां दे किसे जाने अनजाने पाप दे करके शैतान इन्हां नूं हर्ट करे, नुकसान करे, इस करके मैं नाल दी नाल बलिदान दिंदा रहा ताकि प्रोटैक्ट रहन। तो जदों उहदे बच्चों के उत्ते डैवल ने अटैक किया, उहदे बच्चे मर गए, तो उन्हें की किया, जिहड़ी गल तो मैं डरदा सी उही मेरे ते आ पई। हालेलुया। अज साडी लाइफ दे विच स्ट्रगल या कोई ट्रबल नहीं हुंदी, पर गल्लां लोकां दे शब्द सानू नैगेटिव कर दिंदे ने। यीशु मसीह ने उस कुड़ी नू जिउंदा करन तो पहलां उन्हां सब नैगेटिव गल्लां नू अवॉइड कीता, उन्हां वल ध्यान भी नहीं कीता। ओ उस कुड़ी नू जिउंदा करन तो बाद जदों ओ बाहर आ रहा सी तां उत्थे उन्हें एक गल कही जो बड़े भेद दी गल है, मैं थोड़े नाल शेयर करना चाहना। इत्थे लिखिया, अते उसने उन्हां नूं तागीद नाल हुक्म कीता कि कोई यह गल ना जाने, अते आख्या कि उस नूं कुछ खाण लई दिता जावे। यीशु मसीह फेमस नहीं होना चाहता सी, वो लोगों नूं ये नहीं दसना चाहता सीगा कि लोग जानन कि इन्हें इनू हील कर दिता, इनू जिउंदा कर दिता, तो लोग उनू फेमस कर देन। बाइबल कहती कि उनू बहुत बार लोग फड़ के उनू उच्चा करना चाहते सी, उदी प्रेज करना चाहते सी, वो निकल जाता सी विच्चों। यीशु मसीह ने उन्हें चंगा करन तो बाद की किया, आपां फिर पढ़ांगे, इत्थे लिखिया कि उस नूं कुछ खाण लई दित्ता जावे। यीशु मसीह ने उत्थे खाण लई ही क्यों किया? यीशु मसीह ने क्यों किया कि इहनूं खाण लई दित्ता जावे? कि यीशु मसीह सबूत दे रहा सी कि जे रोटी खा के दिखा देगी तां इहदे नाल इह प्रूफ हो जाएगा कि इह जिउंदी है, उहनूं पचा लेगी तां इह प्रूफ हो जाएगा। यीशु मसीह यह भी तो कह सकता सी कि इहनूं बाहर ले जाके घुमा के देखो, चला के देखो, इहनूं प्रार्थना करा के देखो, इहदे कोल घर दा काम करा के देखो, कि इहदा मतलब इह सी? नो, यीशु मसीह इत्थे एक बहुत डीप मैसेज इहदे विच छुपिया होया जो सानू दे रहा। यीशु मसीह दा कहण दा की मतलब सी कि उहनूं खाणा दिओ? यीशु मसीह ने कहा उहनूं कुछ खाण लई दित्ता जावे। खाण लई देण दा मतलब कि हुण उहनूं नवीं जिंदगी मिलन तो बाद जे उहनूं जिउंदा रखना है तां सानू उहनूं फीड करना पएगा। ਇਹ ਉਹ ਕਿਉਂ ਕਹਿ ਰਿਹਾ ਸੀ ਅਤੇ ਕੀ ਦੱਸਣ ਦੀ ਟਰਾਈ ਕਰ ਰਿਹਾ ਸੀ? ਜਦੋਂ ਅਸੀਂ ਪਾਪਾਂ ਦੇ ਵਿੱਚ ਹੁੰਦੇ ਹਾਂ, ਅਸੀਂ ਮਰ ਜਾਂਦੇ ਹਾਂ, ਜਦੋਂ ਅਸੀਂ ਯਿਸੂ ਮਸੀਹ 'ਤੇ ਫੇਧ ਕਰਦੇ ਹਾਂ, ਬਪਤਿਸਮਾ ਲੈਂਦੇ ਹਾਂ, ਨਵਾਂ ਜਨਮ ਪਾਉਂਦੇ ਹਾਂ, ਜਦੋਂ ਅਸੀਂ ਨਵੀਂ ਜ਼ਿੰਦਗੀ ਦੇ ਵਿੱਚ ਐਂਟਰ ਹੁੰਦੇ ਹਾਂ, ਤਾਂ ਫਿਰ ਸਾਡਾ ਫੂਡ ਜ਼ਰੂਰੀ ਹੈ। ਫੂਡ ਕਿਹੜਾ? ਪਰਮੇਸ਼ੁਰ ਦਾ ਵਚਨ। ਬਾਈਬਲ ਕਹਿੰਦੀ ਹੈ ਪਰਮੇਸ਼ੁਰ ਦਾ ਵਚਨ ਉਹ ਫੂਡ ਹੈ, ਉਹ ਖਾਣਾ ਜੋ ਹਰ ਇੱਕ ਵਿਅਕਤੀ ਨੂੰ ਜੋ ਯਿਸੂ ਮਸੀਹ ਦੇ ਪਿੱਛੇ ਚੱਲਦਾ ਉਹਨੂੰ ਖਾਣਾ ਜ਼ਰੂਰੀ ਹੈ। ਯਾਦ ਰੱਖੋ, ਅਸੀਂ ਮੌਸਮੀ ਮਸੀਹ ਨਹੀਂ ਬਣਨ ਵਾਲੇ। ਅਸੀਂ ਇਸ ਪਰਮੇਸ਼ੁਰ ਦੇ ਕਲਾਮ ਨੂੰ, ਇਸ ਵਚਨ ਨੂੰ ਹਰ ਰੋਜ਼ ਪੜ੍ਹੀਏ, ਹਰ ਰੋਜ਼ ਇਸ ਰੋਟੀ ਨੂੰ ਖਾਈਏ। ਯਿਸੂ ਮਸੀਹ ਨੇ ਕੀ ਕਿਹਾ? ਜੀਵਨ ਦੀ ਰੋਟੀ ਮੈਂ ਹਾਂ, ਜਗਤ ਦੀ ਜੋਤੀ ਮੈਂ ਹਾਂ, ਜੋ ਕੋਈ ਮੇਰੇ ਪਿੱਛੇ ਚੱਲੇਗਾ ਮੈਂ ਉਹਨੂੰ ਪਿਤਾ ਨਾਲ ਮਿਲਾਵਾਂਗਾ, ਮੈਂ ਉਹਨੂੰ ਪਿਤਾ ਨੂੰ ਦਿਖਾਵਾਂਗਾ। ਹਾਲੇਲੂਇਆ। ਇਹਦਾ ਮਤਲਬ ਕਿ ਜੇ ਅਸੀਂ ਜੀਵਨ ਦੀ ਰੋਟੀ ਖਾਵਾਂਗੇ ਤਾਂ ਅਸੀਂ ਆਪਣੇ ਸਪਿਰਿਚੁਅਲ ਜੀਵਨ ਨੂੰ ਜਿਉਂਦਾ ਰੱਖ ਸਕਦੇ ਹਾਂ, ਆਪਣੀ ਸਪਿਰਿਟ ਨੂੰ ਜਿਉਂਦੀ ਰੱਖ ਸਕਦੇ ਹਾਂ। ਸਾਡੀ ਸਪਿਰਿਚੁਅਲ ਲਾਈਫ ਜਿਉਂਦੀ ਰਹੇਗੀ ਜੇ ਅਸੀਂ ਜੀਵਨ ਦੀ ਰੋਟੀ ਖਾਵਾਂਗੇ। ਜੀਵਨ ਦੀ ਰੋਟੀ ਕੌਣ? ਯਿਸੂ ਮਸੀਹ। ਯੋਹੰਨਾ ਬਪਤਿਸਮਾ ਦੇਣ ਵਾਲੇ ਨੇ ਜਦੋਂ ਕਿਹਾ ਕਿ ਯਿਸੂ ਮਸੀਹ ਜਗਤ ਦਾ ਮੇਮਣਾ, ਯਿਸੂ ਮਸੀਹ ਜਗਤ ਦੀ ਰੋਟੀ, ਯੋਹੰਨਾ ਦੀ ਅੰਜੀਲ 1 ਅਧਿਆਏ ਉਹਦੀ ਪਹਿਲੀ ਆਇਤ 'ਚ ਕੀ ਲਿਖਿਆ? ਆਦੀ 'ਚ ਵਚਨ ਸੀ, ਵਚਨ ਪਰਮੇਸ਼ੁਰ ਸੀ, ਵਚਨ ਪਰਮੇਸ਼ੁਰ ਦੇ ਨਾਲ ਸੀ, ਉਹ ਵਚਨ ਉਹ ਪਰਮੇਸ਼ੁਰ ਸੀ। ਉਹ ਵਚਨ ਕੀ ਹੈ? ਉਹ ਯਿਸੂ ਮਸੀਹ ਹੈ। ਉਹ ਵਚਨ ਕੀ ਹੈ? ਉਹ ਜੀਵਨ ਦੀ ਰੋਟੀ ਹੈ। ਜਦੋਂ ਉਹ ਕੁੜੀ ਮੁਰਦਿਆਂ 'ਚੋਂ ਜੀ ਉੱਠੀ, ਯਿਸੂ ਮਸੀਹ ਨੇ ਕਿਹਾ ਉਹਨੂੰ ਖਾਣ ਨੂੰ ਦਿਓ। ਇਸੇ ਤਰ੍ਹਾਂ ਜਦੋਂ ਅਸੀਂ ਆਪਣੀ ਲਾਈਫ 'ਚ ਪਾਪਾਂ ਤੋਂ ਤੌਬਾ ਕਰਕੇ ਅਸੀਂ ਆਪਣੀ ਲਾਈਫ ਨੂੰ ਯਿਸੂ ਮਸੀਹ ਦੇ ਅੱਗੇ ਸਰੈਂਡਰ ਕਰਦੇ ਹਾਂ, ਅਸੀਂ ਜਦੋਂ ਜੀ ਉੱਠਦੇ ਹਾਂ, ਅਸੀਂ ਬਪਤਿਸਮਾ ਲੈ ਲੈਂਦੇ ਹਾਂ, ਤਾਂ ਸਾਨੂੰ ਇਹ ਰੋਟੀ ਸਾਨੂੰ ਖਾਣਾ ਜ਼ਰੂਰੀ ਹੈ। ਜਦੋਂ ਅਸੀਂ ਇਹ ਰੋਟੀ ਨੂੰ ਖਾਵਾਂਗੇ ਅਸੀਂ ਕਦੇ ਨਹੀਂ ਮਰਾਂਗੇ। ਬਾਈਬਲ ਕਹਿੰਦੀ ਹੈ ਕਿ ਯਿਸੂ ਮਸੀਹ ਨੇ ਕਿਹਾ ਕਿ ਮਨੁੱਖ ਸਿਰਫ ਰੋਟੀ ਨਾਲ ਹੀ ਜਿਉਂਦਾ ਨਹੀਂ ਰਹਿੰਦਾ। ਇਹਦਾ ਕੀ ਮਤਲਬ? ਇਹਦਾ ਮਤਲਬ ਇਹ ਸਪਿਰਿਚੁਅਲ ਗੱਲ ਹੈ, ਇਹ ਸਪਿਰਿਚੁਅਲ ਗੱਲ ਹੋ ਰਹੀ ਹੈ। ਰੋਟੀ ਦੇ ਨਾਲ ਹੀ ਜਿਉਂਦਾ ਨਹੀਂ ਰਹਿੰਦਾ ਮਤਲਬ ਇੱਦਾਂ ਦਾ ਕੋਈ ਮਨੁੱਖ ਨਹੀਂ ਜਿਹੜਾ ਰੋਟੀ ਨਾ ਖਾਵੇ ਅਤੇ ਜਿਉਂਦਾ ਰਹੇ।
ਜੇ ਅਸੀਂ ਰੋਟੀ ਨਹੀਂ ਖਾਵਾਂਗੇ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਪਰ ਕਿਉਂ ਯਿਸੂ ਮਸੀਹ ਨੇ ਕਿਹਾ? ਉਹਦੇ ਕਹਿਣ ਦਾ ਮਤਲਬ ਸੀ ਜੇ ਅਸੀਂ ਸਪਿਰਿਟ ਦੇ ਵਿੱਚ ਨਵਾਂ ਜਨਮ ਪਾਏ ਹੋਏ ਹਾਂ ਤਾਂ ਫਿਰ ਮਨੁੱਖ ਰੋਟੀ ਨਾਲ ਨਹੀਂ ਪਰ ਪਰਮੇਸ਼ੁਰ ਦੇ ਇਸ ਵਚਨ ਇਸ ਰੋਟੀ ਨਾਲ ਜਿਉਂਦਾ ਰਹਿੰਦਾ। ਹਾਲੇਲੂਇਆ। ਇਸ ਲਈ ਯਿਸੂ ਮਸੀਹ ਨੇ ਉਹਦੇ ਜੀ ਉੱਠਣ ਤੋਂ ਬਾਅਦ ਕਿਹਾ ਇਹਨੂੰ ਕੁਛ ਖਾਣ ਨੂੰ ਦਿਓ। ਮਤਲਬ ਜਦੋਂ ਅਸੀਂ ਨਵਾਂ ਜਨਮ ਪਾ ਚੁੱਕੇ ਹਾਂ ਤਾਂ ਹੁਣ ਸਾਨੂੰ ਇਹ ਵਚਨ ਖਾਣਾ, ਇਹ ਵਚਨ ਦੇ ਉੱਤੇ ਅਸੀਂ ਚੱਲਣਾ, ਇਸ ਵਚਨ ਦੇ ਉੱਤੇ ਅਸੀਂ ਮਨਨ ਕਰਨਾ, ਮੈਡੀਟੇਟ ਕਰਨਾ। ਅਸੀਂ ਹਰ ਨੈਗੇਟਿਵ ਗੱਲਾਂ ਨੂੰ ਸੁਣ ਕੇ ਆਪਣੀ ਲਾਈਫ ਦੇ ਵਿੱਚ ਸਟਰੋਂਗ ਨਹੀਂ ਰਹਿ ਸਕਦੇ। ਅਸੀਂ ਹਰ ਇੱਕ ਨੈਗੇਟਿਵ ਗੱਲ ਉੱਤੇ ਮੈਡੀਟੇਟ ਵੀ ਕਰੀਏ ਤਾਂ ਅਸੀਂ ਵਿਸ਼ਵਾਸੀ ਵੀ ਬਣੇ ਰਹੀਏ, ਇਹ ਪੋਸੀਬਲ ਨਹੀਂ। ਜਦੋਂ ਅਸੀਂ ਹਰ ਪਾਸਿਓਂ ਨੈਗੇਟਿਵ ਗੱਲਾਂ ਨੂੰ ਸੁਣਦੇ ਰਹਾਂਗੇ ਉਹ ਕਿਤੇ ਨਾ ਕਿਤੇ ਸਾਡੇ ਮਾਈਂਡ 'ਤੇ ਇਫੈਕਟ ਕਰਨਗੀਆਂ ਅਤੇ ਅਸੀਂ ਆਪਣੀ ਲਾਈਫ ਦੀ ਦੌੜ ਦੇ ਵਿੱਚ ਸਲੋ ਹੋ ਜਾਵਾਂਗੇ। ਪਰ ਜੇ ਅਸੀਂ ਇਸ ਵਚਨ ਨੂੰ ਰੋਜ਼ ਪੜ੍ਹਾਂਗੇ ਜਿਹਦੇ ਵਿੱਚ ਲਿਖਿਆ ਕਿ ਉਹ ਤੇਰੇ ਸੱਜੇ ਹਜ਼ਾਰ, ਤੇਰੇ ਖੱਬੇ ਹੱਥ 10,000 ਗਿਰੇ ਹੋਣ ਪਰ ਤੇਰੇ ਕੋਲ ਸ਼ੈਤਾਨ ਨੂੰ ਨਹੀਂ ਆਉਣ ਦੇਵੇਗਾ। ਜਦੋਂ ਅਸੀਂ ਇਹਨਾਂ ਵਚਨਾਂ 'ਤੇ ਮੈਡੀਟੇਟ ਕਰਦੇ ਹਾਂ, ਜਦੋਂ ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ ਕਿ ਯਿਸੂ ਮਸੀਹ ਮੇਰੇ ਲਈ ਮਰ ਗਿਆ, ਗੱਡਿਆ ਗਿਆ, ਤੀਸਰੇ ਦਿਨ ਜੀ ਉੱਠਿਆ, ਮੈਂ ਪਾਪਾਂ ਤੋਂ ਫਰੀ ਹਾਂ, ਸ਼ੈਤਾਨ ਦਾ ਮੇਰੇ ਉੱਤੇ ਕੋਈ ਇਖਤਿਆਰ ਨਹੀਂ, ਅਸੀਂ ਫਰੀ ਫੀਲ ਕਰਦੇ ਹਾਂ। ਪ੍ਰੇਰਿਤਾਂ ਦੇ ਕੰਮ ਦੇ ਵਿੱਚ ਲਿਖਿਆ ਕਿ ਉਹਦਾ ਚੰਗਾ ਕਰਨ ਵਾਲਾ ਹੱਥ ਮੇਰੇ ਨਾਲ ਬਣਿਆ ਹੋਇਆ ਸੀ। ਇਹ ਪ੍ਰੇਰਿਤ ਕਹਿ ਰਹੇ ਨੇ ਕਿ ਉਹਦੇ ਚੰਗੇ ਕਰਨ ਵਾਲਾ ਹੱਥ ਮੇਰੇ ਨਾਲ ਬਣਿਆ ਹੋਇਆ ਸੀ। ਜਦੋਂ ਅਸੀਂ ਇਸ ਚੀਜ਼ ਨੂੰ ਪੜ੍ਹਦੇ ਹਾਂ, ਕਲੇਮ ਕਰਦੇ ਹਾਂ, ਅਸੀਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਕਿਉਂ? ਕਿਉਂਕਿ ਉਹਦਾ ਹੀਲ ਕਰਨ ਵਾਲਾ ਹੱਥ ਸਾਡੇ ਨਾਲ। ਬਾਈਬਲ ਕਹਿੰਦੀ ਹੈ ਉਹਦੇ ਕੋੜੇ ਖਾਣ ਨਾਲ ਅਸੀਂ ਚੰਗੇ ਹੋ ਚੁੱਕੇ। ਜੇ ਅਸੀਂ ਬਿਮਾਰ ਹਾਂ ਅਸੀਂ ਨੈਗੇਟਿਵਿਟੀ 'ਚ ਜਾਵਾਂਗੇ। ਅੱਜ ਕਿਸੇ ਨੂੰ ਖਾਂਸੀ ਹੁੰਦੀ, ਉਹਨੂੰ ਲੱਗਦਾ ਮੈਨੂੰ ਕਰੋਨਾ ਹੋ ਗਿਆ। ਜੇ ਤੁਸੀਂ ਵਚਨ ਪੜੋਂਗੇ ਤੁਹਾਨੂੰ ਕਰੋਨਾ ਹੋਵੇ ਵੀ ਤਾਂ ਵੀ ਤੁਸੀਂ ਹੀਲ ਹੋ ਜਾਓਗੇ। ਕਿਉਂ? ਕਿਉਂਕਿ ਅਸੀਂ ਪੋਜ਼ਿਟਿਵ ਮਾਈਂਡ ਨਾਲ ਸੋਚਣ ਵਾਲੇ ਹਾਂ, ਪ੍ਰਾਰਥਨਾ ਕਰਨ ਵਾਲੇ ਹਾਂ। ਜਿਸ ਯਿਸੂ ਮਸੀਹ ਨੇ ਉਸ ਮਰੀ ਹੋਈ ਕੁੜੀ ਨੂੰ ਜਿਉਂਦਾ ਕੀਤਾ, ਉਹ ਤੁਹਾਡੀ ਅਤੇ ਮੇਰੀ ਲਾਈਫ ਦੇ ਹਰ ਉਸ ਮਰੇ ਹੋਏ ਕਾਰਨਰ ਨੂੰ ਵੀ ਜਿਉਂਦਾ ਕਰ ਸਕਦਾ ਅੱਜ ਵੀ। ਅੱਜ ਵੀ ਕਿਉਂ? ਕਿਉਂਕਿ ਬਾਈਬਲ ਕਹਿੰਦੀ ਹੈ ਉਹ ਕਦੇ ਨਹੀਂ ਬਦਲਦਾ। ਉਹ ਕੱਲ੍ਹ ਵੀ ਉਸੇ ਤਰ੍ਹਾਂ ਸੀ, ਅੱਜ ਵੀ ਉਸੇ ਤਰ੍ਹਾਂ ਅਤੇ ਹਮੇਸ਼ਾ ਉਸੇ ਤਰ੍ਹਾਂ ਰਹਿਣ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਉਹ ਕੁਛ ਵੀ ਕਰਨ ਦੀ ਤਾਕਤ ਰੱਖਦਾ। ਪਰ ਅੱਜ ਟ੍ਰਬਲ ਇਹ ਹੈ, ਅੱਜ ਪ੍ਰੋਬਲਮ ਇਹ ਹੈ ਕਿ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਨਹੀਂ ਪੜ੍ਹਦੇ, ਅਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਦੇਖ ਕੇ ਵੀ ਬਿਲੀਵ ਨਹੀਂ ਕਰਦੇ। ਜੇ ਅਸੀਂ ਬਿਮਾਰ ਹਾਂ, ਪਰਮੇਸ਼ਵਰ ਨੇ ਸਾਨੂੰ ਹੀਲ ਕਰ ਦਿੱਤਾ, ਸਾਨੂੰ ਲੱਗਦਾ ਐਵਰੀਥਿੰਗ ਇਜ਼ ਓਕੇ, ਹੁਣ ਅਸੀਂ ਜਿੱਦਾਂ ਮਰਜ਼ੀ ਚੱਲੀਏ। ਯਾਦ ਰੱਖੋ, ਜੇ ਪਰਮੇਸ਼ਵਰ ਨੇ ਤੁਹਾਡੀ ਟ੍ਰਬਲ ਨੂੰ ਖਤਮ ਕੀਤਾ ਤਾਂ ਉਹ ਐਕਸਪੈਕਟ ਕਰਦਾ ਸਾਡੇ ਤੋਂ ਕਿ ਅਸੀਂ ਹੁਣ ਉਹਦੇ ਕੰਮਾਂ ਨੂੰ ਕਰੀਏ। ਉਹਦੇ ਕੰਮ ਕੀ? ਉਹਦੇ ਵਚਨ ਦਾ ਪ੍ਰਚਾਰ ਕਰੀਏ, ਅਸੀਂ ਆਪਣੀ ਹੀਲਿੰਗ ਦੀ ਟੈਸਟਮਨੀ ਦੇਈਏ, ਅਸੀਂ ਆਪਣੇ ਛੁਟਕਾਰੇ ਦੀ ਟੈਸਟਮਨੀ ਦੇਈਏ, ਅਸੀਂ ਆਪਣੀ ਲਾਈਫ ਚੇਂਜਿੰਗ ਟੈਸਟਮਨੀ ਨੂੰ ਦੂਸਰੇ ਤੱਕ ਲੈ ਕੇ ਜਾਈਏ। ਬਾਈਬਲ ਕਹਿੰਦੀ ਹੈ ਉਹਦੇ ਜੀ ਉੱਠਣ ਤੱਕ ਯਿਸੂ ਮਸੀਹ ਨੇ ਇੱਧਰ ਉੱਧਰ ਨੈਗੇਟਿਵ ਗੱਲਾਂ ਵੱਲ ਨਹੀਂ ਧਿਆਨ ਦਿੱਤਾ। ਜਿਵੇਂ ਹੀ ਉਹ ਜੀ ਉੱਠੀ, ਯਿਸੂ ਮਸੀਹ ਨੇ ਕਿਹਾ ਤਲੀਤਾ ਕੂਮੀ, ਉੱਠ ਜਾ, ਅਤੇ ਉਹਨੂੰ ਕਿਹਾ ਇਹਨੂੰ ਕੁਛ ਖਾਣ ਨੂੰ ਦਿਓ। ਇਹ ਵਚਨ ਸਾਡੇ ਜੀਵਨ ਦੀ ਰੋਟੀ ਹੈ, ਇਹਨੂੰ ਖਾਵਾਂਗੇ ਅਸੀਂ ਜਿਉਂਦੇ ਰਹਾਂਗੇ। ਇਸੇ ਮਰਕਸ ਦੀ ਅੰਜੀਲ ਨੂੰ ਅੱਗੋਂ ਤੁਸੀਂ ਪੜ੍ਹਦੇ ਹੋ, 9 ਅਧਿਆਏ ਵਿੱਚ ਉੱਥੇ ਲਿਖਿਆ ਕਿ ਇੱਕ ਵਿਅਕਤੀ ਦੇ ਬੱਚੇ ਦੇ ਵਿੱਚ ਦੁਸ਼ਟ ਆਤਮਾ ਸੀ। ਕਦੇ ਉਹ ਦੁਸ਼ਟ ਆਤਮਾ ਨੂੰ ਪਾਣੀ ਵਿੱਚ ਸੁੱਟਦੀ ਸੀ, ਕਦੇ ਉਹਨੂੰ ਅੱਗ ਵਿੱਚ ਸੁੱਟਦੀ ਸੀ, ਚੇਲੇ ਵੀ ਉਹਨੂੰ ਨਹੀਂ ਕੱਢ ਪਾਏ। ਯਿਸੂ ਮਸੀਹ ਜਦੋਂ ਉੱਥੋਂ ਨਿਕਲੇ ਤਾਂ ਉਹ ਬੰਦਾ ਕਹਿਣ ਲੱਗਿਆ ਕਿ ਤੇਰੇ ਚੇਲਿਆਂ ਕੋਲ ਮੈਂ ਇਹਨੂੰ ਲੈ ਕੇ ਆਇਆ ਪਰ ਇਹ ਦੁਸ਼ਟ ਆਤਮਾ ਨਹੀਂ ਗਿਆ। ਇਹ ਮੇਰੇ ਮੁੰਡੇ ਨੂੰ ਇੰਨਾ ਤੰਗ ਕਰਦੀ, ਕਦੇ ਪਾਣੀ 'ਚ ਕਦੇ ਅੱਗ 'ਚ ਉਹਨੂੰ ਸੁੱਟਦੀ ਹੈ। ਜੇ ਤੂੰ ਕਰ ਸਕਦਾ ਤਾਂ ਇਹਨੂੰ ਚੰਗਾ ਕਰ। ਯਿਸੂ ਮਸੀਹ ਨੂੰ ਕਿਹਾ ਜੇ ਤੂੰ ਕਰ ਸਕਦੇ ਤਾਂ ਕੀ ਮਤਲਬ? ਉਹਨੇ ਕਿਹਾ ਵਿਸ਼ਵਾਸ ਕਰਨ ਵਾਲੇ ਲਈ ਸਭ ਗੱਲਾਂ ਸੰਭਵ ਨੇ, ਸਭ ਗੱਲਾਂ ਪੋਸੀਬਲ ਨੇ। ਉੱਥੇ ਵੀ ਯਿਸੂ ਮਸੀਹ ਨੇ ਨੈਗੇਟਿਵ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ। ਉੱਥੇ ਵੀ ਯਿਸੂ ਮਸੀਹ ਨੇ ਇਹ ਨਹੀਂ ਸੋਚਿਆ ਕਿ ਕਿਉਂ ਮੇਰੇ ਚੇਲੇ ਨੂੰ ਨਹੀਂ ਕੱਢ ਸਕੇ। ਯਿਸੂ ਮਸੀਹ ਨੇ ਜਦੋਂ ਬਾਅਦ ਦੇ ਵਿੱਚ ਚੇਲਿਆਂ ਨਾਲ ਗੱਲ ਕੀਤੀ, ਚੇਲੇ ਕਹਿਣ ਲੱਗੇ ਗੁਰੂ ਪਰਮੇਸ਼ਵਰ ਅਸੀਂ ਇਹਨੂੰ ਕਿਉਂ ਨਹੀਂ ਕੱਢ ਸਕੇ? ਉਹਨੇ ਕਿਹਾ ਕੁਛ ਦੁਸ਼ਟ ਆਤਮਾਵਾਂ ਬਿਨਾਂ ਉਪਵਾਸ ਬਿਨਾਂ ਪ੍ਰਾਰਥਨਾ ਦੇ ਨਹੀਂ ਨਿਕਲਦੀਆਂ। ਇਹਦਾ ਮਤਲਬ ਉਹ ਨੈਗੇਟਿਵ ਚੀਜ਼ਾਂ ਵੱਲ ਨਹੀਂ ਜਾਂਦਾ ਸੀ, ਪਰ ਉਹ ਦੇਖਦਾ ਸੀ ਕਿ ਰੂਟ ਕੀ ਹੈ ਅਤੇ ਇਹਨੂੰ ਫਿਕਸ ਕਿੱਦਾਂ ਕੀਤਾ ਜਾ ਸਕਦਾ। ਜਿਵੇਂ ਹੀ ਯਿਸੂ ਮਸੀਹ ਨੇ ਉਸ ਲੜਕੇ ਨੂੰ ਦੇਖਿਆ ਕਿ ਉਹਦੇ 'ਚ ਦੁਸ਼ਟ ਆਤਮਾ ਨੂੰ ਕਮਾਂਡ ਕੀਤਾ, ਦੁਸ਼ਟ ਆਤਮਾ ਨੂੰ ਛੱਡ ਕੇ ਚਲਾ ਗਿਆ, ਅਤੇ ਬਾਈਬਲ ਕਹਿੰਦੀ ਉਹ ਲੜਕਾ ਹੀਲ ਹੋ ਗਿਆ, ਉਹ ਮੁੰਡਾ ਚੰਗਾ ਹੋ ਗਿਆ। ਯਾਦ ਰੱਖੋ, ਸਾਡੀ ਲਾਈਫ ਪਰਮੇਸ਼ਵਰ ਨੇ ਇਸ ਲਈ ਨਹੀਂ ਬਣਾਈ ਕਿ ਅਸੀਂ ਨੈਗੇਟਿਵ ਰਹੀਏ, ਅਸੀਂ ਡਿਸਟਰਬ ਰਹੀਏ, ਅਸੀਂ ਪ੍ਰੋਬਲਮ 'ਚ ਰਹੀਏ। ਬਾਈਬਲ ਕਹਿੰਦੀ ਧਰਮੀ ਸੂਰਜ ਦੇ ਵਾਂਗ ਪ੍ਰਕਾਸ਼, ਜਿਵੇਂ ਸੂਰਜ ਦਾ ਪ੍ਰਕਾਸ਼ ਦਿਨ ਦੁਪਹਿਰ 'ਚ ਵੱਧਦਾ ਰਹਿੰਦਾ, ਧਰਮੀ ਨੂੰ ਇਸੇ ਤਰ੍ਹਾਂ ਉੱਨਤੀ ਕਰਨ ਲਈ, ਪ੍ਰੋਗਰੈਸ ਕਰਨ ਲਈ ਬਣਾਇਆ ਪਰਮੇਸ਼ਵਰ ਨੇ। ਬਾਈਬਲ ਦੱਸਦੀ ਹੈ
ਕਿ ਅਸੀਂ ਬਾਏ ਬਰਥ ਵਿਕਟੋਰੀਅਸ ਹਾਂ। ਅਸੀਂ ਆਪਣੀ ਦੌੜ ਨੂੰ ਜੋ ਲੜ ਰਹੇ ਹਾਂ, ਅਸੀਂ ਜਿੱਤਣ ਵਾਸਤੇ ਨਹੀਂ ਲੜ ਰਹੇ, ਅਸੀਂ ਜਿੱਤ ਦੇ ਵਿੱਚ ਲੜ ਰਹੇ ਹਾਂ। ਯੇਸ਼ੂ ਮਸੀਹ ਨੇ ਆਲਰੇਡੀ ਸ਼ੈਤਾਨ ਨੂੰ ਕਰੂਸ 'ਤੇ ਹਰਾਇਆ ਹੋਇਆ। ਪੌਲੁਸ ਕਹਿੰਦਾ ਯੇਸ਼ੂ ਮਸੀਹ ਨੇ ਸ਼ੈਤਾਨ ਦਾ ਕਰੂਸ 'ਤੇ ਖੁੱਲ੍ਹਮ ਖੁੱਲ੍ਹਾ ਮਜ਼ਾਕ ਬਣਾ ਦਿੱਤਾ। ਕਿਹੜਾ ਮਜ਼ਾਕ? ਉਹ ਮੌਤ ਨੂੰ ਹਰਾਇਆ ਯੇਸ਼ੂ ਮਸੀਹ ਨੇ, ਜਿਹਨੂੰ ਕੋਈ ਹਰਾ ਨਹੀਂ ਸਕਦਾ ਸੀ। ਯੇਸ਼ੂ ਮਸੀਹ ਸਾਡੇ ਲਈ ਮਰ ਗਿਆ, ਸਾਡੇ ਲਈ ਗੱਡਿਆ ਗਿਆ, ਤੀਸਰੇ ਦਿਨ ਮੁਰਦਿਆਂ 'ਚੋਂ ਜੀ ਉੱਠਿਆ, ਸਾਡੇ ਪਾਪਾਂ ਨੂੰ ਆਪਣੇ ਉੱਪਰ ਲੈ ਗਿਆ। ਉਹ ਪਾਪ ਜੋ ਆਦਮ ਤੋਂ ਚੱਲੇ ਆਉਂਦੇ ਸੀ, ਉਹਨੇ ਉਹਨਾਂ ਸਭ ਨੂੰ ਖਤਮ ਕਰਕੇ ਸਾਨੂੰ ਨਵੀਂ ਜ਼ਿੰਦਗੀ ਦਿੱਤੀ। ਹੁਣ ਇਹ ਜ਼ਿੰਦਗੀ ਉਹ ਨਹੀਂ ਚਾਹੁੰਦਾ ਕਿ ਉਹਦੇ ਖੂਨ ਵਹਾਉਣ ਤੋਂ ਬਾਅਦ ਵੀ ਜੋ ਜ਼ਿੰਦਗੀ ਸਾਨੂੰ ਮਿਲੀ ਅਸੀਂ ਨੈਗੇਟਿਵ ਹੋ ਕੇ ਸਪੈਂਡ ਕਰੀਏ, ਅਸੀਂ ਘਟੀ ਦੇ ਵਿੱਚ, ਅਸੀਂ ਸਟਰਗਲ 'ਚ ਸਪੈਂਡ ਕਰੀਏ। ਨੋ, ਉਹਨੇ ਕਿਹਾ ਮੈਂ ਕੀਮਤ ਨੂੰ ਅਦਾ ਕਰ ਦਿੱਤਾ। ਹੁਣ ਜੋ ਕੁਛ ਤੁਸੀਂ ਕਰੋਗੇ, ਤੁਸੀਂ ਉਹਦਾ ਰਿਜ਼ਲਟ ਦੇਖੋਗੇ। ਤੁਸੀਂ ਪੋਜ਼ਿਟਿਵ ਰਹੋਗੇ, ਪ੍ਰਾਰਥਨਾ ਕਰੋਗੇ, ਵਚਨ ਨੂੰ ਪੜ੍ਹੋਗੇ, ਆਰਾਧਨਾ ਕਰੋਗੇ, ਪਰਮੇਸ਼ੁਰ ਦੇ ਨਾਲ ਸੰਗਤੀ 'ਚ ਰਹੋਗੇ, ਰਿਲੇਸ਼ਨ 'ਚ ਰਹੋਗੇ, ਤੁਸੀਂ ਦੇਖੋਗੇ ਆਪਣੀ ਲਾਈਫ ਨੂੰ ਇੱਕ ਨੈਕਸਟ ਲੈਵਲ ਦੇ ਉੱਤੇ। ਬਾਈਬਲ ਕਹਿੰਦੀ ਤੇਰੇ ਕੋਲ 1,000, ਤੇਰੇ ਸੱਜੇ ਹੱਥ 10,000 ਗਿਰੇ ਹੋਣ, ਉਹ ਤੇਰੇ ਕੋਲ ਨਹੀਂ ਆਏਗਾ। ਇਹ ਸਿਰਫ ਆਇਤਾਂ ਨਹੀਂ, ਇਹ ਜਿਉਂਦਾ ਵਚਨ ਹੈ। ਤਿਮੋਥੀਸ ਦੀ ਕਿਤਾਬ ਕਹਿੰਦੀ ਇਹ ਜਿਉਂਦਾ ਕਲਾਮ ਹੈ, ਇਹ ਪਾਵਰ ਰੱਖਦਾ। ਜਦੋਂ ਅਸੀਂ ਨੂੰ ਬੋਲਦੇ ਹਾਂ, ਇਹ ਪਾਵਰ ਨਜ਼ਰ ਆਉਂਦੀ ਹੈ। ਹਾਲੇਲੂਇਆ। ਜੇ ਅੱਜ ਤੁਸੀਂ ਯੇਸ਼ੂ ਮਸੀਹ ਦੇ ਉੱਤੇ ਫੇਥ ਕਰਦੇ ਹੋ, ਆਪਣੇ ਆਪ ਨੂੰ ਤੁਸੀਂ ਸਰੈਂਡਰ ਕਰਦੇ ਹੋ ਉਹਦੇ ਅੱਗੇ, ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ, ਤੁਹਾਡੀ ਲਾਈਫ ਸੇਮ ਨਹੀਂ ਰਹੇਗੀ। ਜੇ ਤੁਸੀਂ ਬਿਮਾਰ ਹੋ, ਆਪਣੀ ਬਿਮਾਰੀ ਵਾਲੀ ਜਗ੍ਹਾ 'ਤੇ ਹੱਥ ਰੱਖੋ ਅਤੇ ਰਿਸੀਵ ਕਰੋ ਅਤੇ ਬਿਲੀਵ ਕਰੋ, ਤੁਸੀਂ ਸੇਮ ਨਹੀਂ ਰਹੋਗੇ। ਆਓ ਆਪਣੀਆਂ ਅੱਖਾਂ ਨੂੰ ਬੰਦ ਕਰੋ, ਮੈਂ ਤੁਹਾਡੇ ਲਈ ਦੁਆ ਕਰਦਾ। ਸਰਵ ਸ਼ਕਤੀਮਾਨ ਪਰਮੇਸ਼ੁਰ ਯੇਸ਼ੂ ਮਸੀਹ ਨਾਸਰੀ, ਮੈਂ ਪ੍ਰਾਰਥਨਾ ਕਰਦਾ ਇਸ ਵਕਤ ਹਰ ਇੱਕ ਆਪਣੇ ਭੈਣ ਭਰਾ, ਬੱਚੇ, ਬਜ਼ੁਰਗ ਲਈ, ਜਿੰਨੇ ਲੋਕ ਮੈਨੂੰ ਦੇਖ ਰਹੇ, ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਬੰਦ ਇਹ ਤੇਰੇ ਕਲਾਮ ਦੀ ਪਾਵਰ ਉਹਨਾਂ ਦੀ ਜ਼ਿੰਦਗੀ 'ਚ ਕੰਮ ਕਰੇ, ਉਹ ਜੀ ਉੱਠਣ ਆਪਣੇ ਮਰੇ ਹੋਏ ਲਾਈਫ ਦੇ ਉਸ ਕੋਰਨਰ ਦੇ ਵਿੱਚ, ਚਾਹੇ ਉਹ ਫਾਈਨੈਂਸ਼ਲੀ ਮੌਤ ਹੋਵੇ, ਚਾਹੇ ਉਹ ਰਿਸ਼ਤਿਆਂ ਦੀ ਮੌਤ ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਸਟਰਗਲ ਹੋਵੇ। ਆਈ ਕਮਾਂਡ ਰਾਈਟ ਅਵੇ, ਗੈਟ ਅਪ ਇਨ ਦਾ ਨੇਮ ਆਫ ਜੀਸਸ। ਆਪਣੀ ਬਿਮਾਰੀਆਂ ਨੂੰ ਛੱਡੋ ਅਤੇ ਉੱਠ ਕੇ ਖੜ੍ਹੇ ਹੋ ਜਾਓ। ਬੀ ਹੀਲਡ ਇਨ ਦਾ ਨੇਮ ਆਫ ਜੀਸਸ ਰਾਈਟ ਅਵੇ। ਤੁਹਾਡਾ ਪਵਿੱਤਰ ਹੱਥ ਛੂਏ, ਤੁਹਾਡੇ ਪਵਿੱਤਰ ਸਵਰਗਦੂਤ ਛੂਣ ਲੋਕਾਂ ਨੂੰ, ਅਤੇ ਉਹਨਾਂ ਨੂੰ ਆਜ਼ਾਦ ਕਰਨ ਅਤੇ ਡਿਲੀਵਰ ਕਰਨ। ਇਹਨਾਂ ਦਾ ਫਾਈਨੈਂਸ ਹੀਲ ਹੋਵੇ, ਇਹਨਾਂ ਦੇ ਫਿਜ਼ੀਕਲ ਬਾਡੀਜ਼ ਹੀਲ ਹੋਣ, ਇਹਨਾਂ ਦੇ ਸਪਿਰਿਚੁਅਲ ਮਾਇੰਡਸ ਹੀਲ ਹੋਣ, ਹਾਰਟ ਹੀਲ ਹੋਣ। ਖੁਦਾਵੰਦ ਮੈਂ ਪ੍ਰਾਰਥਨਾ ਕਰਦਾ ਇਹਨਾਂ ਦੇ ਰਿਲੇਸ਼ਨ ਹੀਲ ਹੋ, ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਹੀਲਿੰਗ ਇਹਨਾਂ ਦੀ ਲਾਈਫ ਦਾ ਹਿੱਸਾ ਹੋਵੇ। ਆਪਣੀ ਆਪਣੀ ਗਵਾਹੀ ਦੇ ਨਾਲ ਖੜ੍ਹੇ ਹੋਣ ਅਤੇ ਤੁਹਾਡੇ ਨਾਮ ਨੂੰ ਮਹਿਮਾ ਦਿੱਤੀ ਜਾਵੇ। ਯੇਸ਼ੂ ਮਸੀਹ ਦੇ ਸਮਰਥੀ ਨਾਮ 'ਚ ਅਸੀਂ ਮੰਗਦੇ ਹਾਂ, ਆਮੀਨ, ਆਮੀਨ, ਹਾਲੇਲੂਇਆ। ਸੋ ਮੇਰਾ ਵਿਸ਼ਵਾਸ ਹੈ ਇਹਨਾਂ ਵਰਡਸ ਦੇ ਨਾਲ, ਪਰਮੇਸ਼ੁਰ ਦੇ ਕਲਾਮ ਦੇ ਨਾਲ ਤੁਸੀਂ ਬਲੈਸ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਤੁਸੀਂ ਫਿਰ ਤੋਂ ਇਸ ਵਚਨ ਨੂੰ ਸੁਣਨਾ ਚਾਹੁੰਦੇ ਹੋ, ਤੁਸੀਂ ਸਾਡੇ ਯੂਟਿਊਬ ਚੈਨਲ ਏਸ਼ੀਅਨ ਚਰਚ ਆਫ ਕ੍ਰਾਈਸਟ ਵੈਂਕੂਵਰ BC ਦੇ ਉੱਤੇ ਜਾ ਕੇ ਇਹਨਾਂ ਵਚਨਾਂ ਨੂੰ ਫਿਰ ਤੋਂ ਸੁਣ ਸਕਦੇ ਹੋ। ਜੇ ਤੁਸੀਂ ਇਨ ਪਰਸਨ ਸਾਡੇ ਨਾਲ ਪਰਮੇਸ਼ੁਰ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਣਾ ਚਾਹੁੰਦੇ ਹੋ, ਹਰ ਐਤਵਾਰ ਦੁਪਹਿਰੇ 1 ਵਜੇ ਅਸੀਂ ਇਕੱਠੇ ਹੋ ਕੇ ਚਰਚ ਦੇ ਵਿੱਚ ਪਰਮੇਸ਼ੁਰ ਦੇ ਨਾਮ ਨੂੰ ਮਹਿਮਾ ਦਿੰਦੇ ਹਾਂ। ਐਡਰੈੱਸ ਤੁਸੀਂ ਸਕਰੀਨ ਦੇ ਥੱਲੇ ਦੇਖ ਸਕਦੇ ਹੋ, 660 ਈਸਟ 51st ਐਵਨਿਊ ਵੈਂਕੂਵਰ BC। ਅਤੇ ਜੇ ਤੁਸੀਂ ਚਾਹੁੰਦੇ ਹੋ ਫੇਸਬੁੱਕ ਦੇ ਰਾਹੀਂ, ਤੁਸੀਂ ਚਾਹੁੰਦੇ ਹੋ ਟਵਿੱਟਰ, ਵਟਸਅਪ, ਜੇ ਸੋਸ਼ਲ ਮੀਡੀਆ ਦੇ ਥਰੂ ਵੀ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਜੇ ਤੁਹਾਡੀ ਕੋਈ ਵੀ ਪ੍ਰੇਅਰ ਰਿਕੁਐਸਟ ਹੈ, ਜੇ ਕੋਈ ਤੁਹਾਡਾ ਕੋਈ ਵੀ ਕੰਸਰਨ ਹੈ, ਤੁਹਾਡੀ ਕੋਈ ਵੀ ਜ਼ਰੂਰਤ ਹੈ, ਤੁਸੀਂ ਸਾਨੂੰ ਕਾਲ ਕਰੋ ਸਕਰੀਨ ਦੇ ਦਿੱਤੇ ਹੋਏ ਨੰਬਰ ਦੇ ਉੱਤੇ 7788922250। ਇਹਨਾਂ ਨੰਬਰਸ 'ਤੇ ਕਾਲ ਕਰਕੇ ਤੁਸੀਂ ਆਪਣੀ ਰਿਕੁਐਸਟ ਨੂੰ ਦੇ ਸਕਦੇ ਹੋ, ਤੁਸੀਂ ਆਪਣੇ ਡਾਊਟਸ ਨੂੰ ਪੁੱਛ ਸਕਦੇ ਹੋ, ਅਤੇ ਅਸੀਂ ਮਿਲ ਕੇ ਦੁਆ ਕਰਾਂਗੇ ਅਤੇ ਯੇਸ਼ੂ ਮਸੀਹ ਦੇ ਨਾਮ 'ਚ ਤੁਹਾਡੀ ਲਾਈਫ ਹਰ ਇੱਕ ਬੰਧਨ ਤੋਂ ਆਜ਼ਾਦ ਹੋਏਗੀ। ਹਾਲੇਲੂਇਆ। ਸੋ ਮੇਰਾ ਵਿਸ਼ਵਾਸ ਹੈ ਇਹ ਵਚਨ ਤੁਹਾਡੀ ਦਿਲ ਦੀ ਜ਼ਮੀਨ ਦੇ ਉੱਤੇ ਜੋ ਗਿਰੇ ਨੇ 100 ਗੁਣਾ ਫਲਾਂ ਨੂੰ ਲੈ ਕੇ ਆਣਗੇ। ਅਸੀਂ ਫਿਰ ਮਿਲਾਂਗੇ ਨੈਕਸਟ ਵੀਕ ਇੱਕ ਨਵੇਂ ਟੌਪਿਕ ਦੇ ਨਾਲ, ਪ੍ਰਭੂ ਯੇਸ਼ੂ ਮਸੀਹ ਦੀ ਹਜ਼ੂਰੀ ਦੇ ਵਿੱਚ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਪ੍ਰੇਜ਼ ਦਾ ਲਾਰਡ, ਜੈ ਮਸੀਹ ਦੀ, ਗਾਡ ਬਲੈਸ ਯੂ ਆਲ। ਤੇਰਾ ਜਿਹੜਾ ਭਾਰ ਚੁੱਕੇ ਤੈਨੂੰ ਨਹੀਂ ਉਹ ਲੱਭਦਾ, ਤੇਰਾ ਜਿਹੜਾ ਭਾਰ ਚੁੱਕੇ ਤੈਨੂੰ ਨਹੀਂ ਉਹ ਲੱਭਦਾ, ਯੇਸ਼ੂ ਕੋਲ ਆਵੇਂ ਤੇ ਚੰਗਾ ਏ, ਦੁਨੀਆ 'ਚ ਤੈਨੂੰ ਦੇ